ਤੁਸੀਂ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਹੋ ਪ੍ਰਵਾਸੀ ਟੀਵੀ ਔਰ ਪ੍ਰਵਾਸੀ ਰੇਡੀਓ ਤੇ ਮੇਰੇ ਨਾਲ ਇਸ ਵੇਲੇ ਸਾਡੇ ਬਰੈਂਪਟਨ ਵੈਸਟ ਤੋਂ ਮੈਂਬਰ ਪਾਰਲੀਮੈਂਟ ਕਮਲ ਖਹਿਰਾ ਜੋ ਕਿ ਮਿਨਿਸਟਰ ਵੀ ਨੇ ਸੀਨੀਅਰਸ ਦੇ ਔਰ ਉਹ ਸਾਡੇ ਨਾਲ ਇਸ ਵੇਲੇ ਲਾਈਨ ਤੇ ਜੁੜੇ ਹੋਏ ਨੇ। तो पार्लीमेंट सैशन खत्म होया है, काफ़ी हैक्टिक रहा, कुछ गल्लां उहदियां करदे हां, इहदे नाल अफोर्डेबल हाउसिंग की गल करदे हां। कैनेडा च भी बड़ा वड्डा इशू इसलिए बनया होया है ते ऑफ कोर्स इंटरनेशनल स्टूडेंट वाला इशू भी साडी कम्यूनिटी लिए बड़ा अहम है, उहदी भी गल करांगे। ते आपां सारे जानते हैं कि कमल होरां दी जिहड़ी बैकग्राउंड है वो हैल्थ केयर सैक्टर तो है, तो उहदे बारे भी जरूर गल करना चाहणगे। ते आओ स्वागत करदे हां मिनिस्टर ऑफ सीनियर्स कमल खैरा दा। कमल स्वागत करदे हां, सत श्री अकाल। सत श्री अकाल भाजी, ਤੁਹਾਨੂੰ ਤੇ ਸਾਰੇ ਹੀ ਆਪਣੇ ਪ੍ਰਵਾਸੀ ਸੁਣਦੇ ਰੇਡੀਓ ਤੇ ਟੀਵੀ ਵੀ ਦੇਖਦੇ ਮੇਰੇ ਵੱਲੋਂ ਸਾਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਆਦਾਬ ਜੀ। ਅੱਛਾ, ਸਾਨੂੰ ਥੋੜਾ ਦੱਸੋ ਸਭ ਤੋਂ ਪਹਿਲਾਂ ਤੇ ਕਾਫੀ ਹੈਕਟਿਕ ਰਿਹਾ ਤੁਹਾਡਾ ਇਹ ਵਾਲਾ ਸੈਸ਼ਨ ਤਾਂ ਖੈਰ ਸਾਰੇ ਹੈਕਟਿਕ ਹੁੰਦੇ ਆ, ਪਰ ਇਹ ਜਿਹੜਾ ਲਾਸਟ ਪਾਰਲੀਮੈਂਟਰੀ ਸੈਸ਼ਨ ਸੀ ਜ਼ਿਆਦਾ ਹੀ ਥੋੜਾ ਬਿਜ਼ੀ ਸੀ, ਕੁਝ ਹਾਈਲਾਈਟ ਸ਼ੇਅਰ ਕਰਨਾ ਚਾਹੋ? ਜੀ ਬਿਲਕੁਲ, ਜਿਵੇਂ ਤੁਸੀਂ ਜਾਣਦੇ ਹੈਗੇ ਹੋ ਹੁਣੇ ਜਿਹੜਾ ਕਿ ਪਾਰਲੀਮੈਂਟ ਸੈਸ਼ਨ ਰੈਪ ਅਪ ਹੋਇਆ ਲਾਸਟ ਵੀਕ ਤੇ ਕਾਫੀ ਪ੍ਰੋਡਕਟਿਵ ਰਿਹਾ ਹੈਗਾ ਆ। almost I think 15 bills passed ਹੋਏ ਨੇ। I think pretty historic ਹੈਗਾ ਇਹ ਮਿਨੋਰਟੀ ਸਰਕਾਰ ਦੇ ਅੰਦਰ ਇੰਨੇ ਬਿਲ ਪਾਸ ਹੋਣੇ। So very proud ਕਿ ਆਪਾਂ ਕਿੰਨਾ ਕੁਝ accomplish ਕੀਤਾ ਹੈਗਾ ਆ। I think one of the main ਤੇ ਸਭ ਤੋਂ important ਜਿਹੜਾ ਕਿ ਆਪਾਂ ਲੋਕਾਂ ਤੋਂ ਸੁਣ ਰਹੇ ਹੈਗੇ ਆ, ਬ੍ਰੈਂਪਟੋਨੀਅਨਸ ਤੋਂ ਆਪਣੇ ਕੰਸਟੀਚੁਐਂਟਸ ਤੋਂ ਸੁਣ ਰਹੇ ਹੈਗੇ ਆ, ਉਹ ਇਸ਼ੂ ਤਾਂ ਆਫ ਕੋਰਸ ਹੈਗਾ ਆ ਅਫੋਰਡੇਬਿਲਿਟੀ ਦਾ, ਕਾਸਟ ਆਫ ਲਿਵਿੰਗ ਦਾ। ਆਪਾਂ ਦੇਖ ਰਹੇ ਹੈਗੇ ਆ ਈਵਨ ਦੋ ਗਲੋਬਲ ਇਨਫਲੇਸ਼ਨ ਹੁਣ ਘੱਟ ਹੋ ਰਹੀ ਹੈਗੀ ਆ। we should be really proud ਕਿਉਂਕਿ ਜੇ ਤੁਸੀਂ ਕੰਪੇਅਰ ਕਰਦੇ ਹੈਗੇ ਹੋ ਆਪਣੇ G7 ਪਾਰਟਨਰਸ ਤੋਂ, ਕੈਨੇਡਾ is doing exceptionally well. ਜੇ ਤੁਸੀਂ ਆਪਣੀ debt to GDP ਦੇਖੋ is the lowest in the G7. ਜੇ ਤੁਸੀਂ unemployment rate ਦੇਖੋ lowest in the G7. In fact ਜਿਹੜੀਆਂ ਕਿ pre pandemic ਤੋਂ ਜਿਹੜੇ ਲੈਵਲ ਸੀਗੇ ਆਪਣੇ job creation ਦੇ, ਉਹ almost we've almost created like 900,000 jobs since then, right? ਇਹਦੇ ਨਾਲ ਜਿਹੜੀ ਕਿ triple A rating ਹੈਗੀ ਆ ਸਾਡੀ economy ਦੀ। So these are all very positive things, but ਆਪਾਂ ਆ ਵੀ ਜਾਣਦੇ ਹੈਗੇ despite all of that, Canadians are still feeling the pinch of global inflation. ਤੇ ਉਹ ਟੈਕਲ ਕਰਨ ਲਈ ਅਸੀਂ ਤੁਹਾਨੂੰ ਪਤਾ ਹੀ ਹੈਗਾ ਜਿਹੜਾ ਕਿ ਸਾਡਾ ਬਜਟ ਅਸੀਂ ਇੰਟਰੋਡਿਊਸ ਕੀਤਾ ਸੀਗਾ ਉਹ ਪਾਸ ਹੋ ਗਿਆ ਹੈਗਾ ਆ। ਤੇ ਇਹਦੇ ਅੰਦਰ ਕਾਫੀ ਟੈਂਜੀਬਲ ਡਿਲੀਵਰੇਬਲਸ ਹੈਗੇ ਨੇ ਜਿਹੜੇ ਕਿ ਆਪਣੇ ਸਾਰੇ ਹੀ ਬ੍ਰੈਂਪਟੋਨੀਅਨਸ ਨੂੰ, ਆਪਣੇ ਕੈਨੇਡੀਅਨਸ ਨੂੰ ਇਹਦਾ ਫਾਇਦਾ ਹੁਣ ਮਿਲੂਗਾ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਜਿਹੜੀ ਇੱਕ ਗ੍ਰੋਸਰੀ ਰੀਬੇਟ ਹੈਗੀ ਆ ਉਹ ਹੁਣ 11 ਮਿਲੀਅਨ ਕੈਨੇਡੀਅਨਸ ਦੇ ਬੈਂਕ ਅਕਾਊਂਟ ਦੇ ਅੰਦਰ ਜੁਲਾਈ 5 ਨੂੰ ਜਾਊਗੀ। ਆਪਾਂ through the GST credit ਇਹ affordability measure ਲੈ ਕੇ ਆਏ ਸੀਗੇ, but this is going to make a huge difference। 11 ਮਿਲੀਅਨ ਕੈਨੇਡੀਅਨਸ ਨੂੰ ਜਿਹਨਾਂ ਨੂੰ ਲੋੜ ਹੈਗੀ ਆ ਉਹਨਾਂ ਦੇ ਬੈਂਕ ਅਕਾਊਂਟਸ ਦੇ ਅੰਦਰ ਇਹ ਜੁਲਾਈ 5 ਨੂੰ ਇਹ ਪੈਸੇ ਐਡੀਸ਼ਨਲ ਪੈਸੇ ਜਿਹੜੇ ਤੁਹਾਨੂੰ GST ਕ੍ਰੈਡਿਟ ਦੇ ਥਰੂ ਮਿਲਦੇ ਹੈਗੇ ਆ ਉਹ ਮਿਲਣਗੇ। ਨਾਲ ਹੀ ਨਾਲ ਜਿਹੜਾ ਕਿ ਅਸੀਂ ਫਾਲ ਦੇ ਅੰਦਰ ਅਸੀਂ ਜਿਹੜਾ ਕਿ ਇੰਟਰਨ ਜਿਹੜਾ ਡੈਂਟਲ ਬੈਨੀਫਿਟ ਬੱਚਿਆਂ ਲਈ ਲੈ ਕੇ ਆਏ ਸੀਗੇ। very happy to showcase ਕਿ ਜੀ close to 300,000 ਜਿਹੜੇ ਕਿ ਬੱਚੇ ਹੈਗੇ ਆ ਉਹਨਾਂ ਨੇ ਉਹ ਯੂਜ਼ ਕੀਤਾ ਹੈਗਾ ਜਿਹਨੇ ਆਪਣੇ ਪਹਿਲੀ ਵਾਰ ਦੰਦ ਦਿਖਾਏ ਹੈਗੇ ਆ ਡੈਂਟਿਸਟ ਦੇ ਨਾਲ। ਨਾਲ ਹੀ ਨਾਲ ਤੁਸੀਂ ਜਾਣਦੇ ਹੈਗੇ ਹੋ ਜਿਹੜਾ ਕਿ ਕੈਨੇਡਾ ਚਾਈਲਡ ਬੈਨੀਫਿਟ ਹੈਗਾ throughout the country. It helps so many families. In fact, Brampton West ਦੇ ਅੰਦਰ it's close to 25,000 ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ ਇਹਦਾ ਫਾਇਦਾ ਹੁੰਦਾ ਹੈਗਾ ਆ। ਐਂਡ ਇਨ ਫੈਕਟ ਜਿਹੜੇ ਕਿ ਸਾਡੀ ਸਰਕਾਰ ਨੇ ਚਾਈਲਡ ਕੇਅਰ ਅਗਰੀਮੈਂਟਸ ਸਾਈਨ ਕੀਤੇ ਹੈਗੇ ਆ ਹਰੇਕ ਪ੍ਰੋਵਿੰਸ ਤੇ ਟੈਰੀਟੋਰੀ ਦੇ ਨਾਲ। ਇਹਦੇ ਨਾਲ we're making sure ਕਿ ਜਿਹੜੀਆਂ 6 ਪ੍ਰੋਵਿੰਸਿਸ ਨੇ already $10 ਚਾਈਲਡ ਕੇਅਰ ਆਪਾਂ ਦੇਖ ਚੁੱਕੇ ਹੈਗੇ ਉਹਦੇ ਅੰਦਰ, ਤੇ ਜਿਹੜੀ ਬਾਕੀ ਪ੍ਰੋਵਿੰਸ ਨੇ already ਆਪਾਂ half ਜਿਹੜੇ ਚਾਈਲਡ ਕੇਅਰ ਦੇ ਕਾਸਟ ਹੈਗੇ ਸੀਗੇ they have been cut by half. So this is very tangible ਜੀ ਜਿਹੜੀ ਕਿ is making a huge difference in the lives of Canadians. ਨਾਲ ਹੀ ਨਾਲ ਮੈਂ ਜੀ one of the very important things ਜਿਹੜੀ ਕਿ ਇਹ ਬਜਟ ਦੇ ਅੰਦਰ ਸੀਗੀ ਉਹ ਸੀਗਾ ਕਿ ਅਸੀਂ ਪਹਿਲੀ ਵਾਰ ਕੈਨੇਡਾ ਡੈਂਟਲ ਪਲਾਨ ਲੈ ਕੇ ਆ ਰਹੇ ਹੈਗੇ ਆ। ਆਪਾਂ ਪਤਾ ਹੈ ਕਿ ਕਿੰਨੇ ਕੈਨੇਡੀਅਨਸ ਜਿਹੜੇ ਕਿ ਅਨਇਨਸ਼ੋਰਡ ਹੈਗੇ ਆ ਉਹ ਕਦੇ ਉਹਨਾਂ ਨੇ ਆਪਣਾ ਡੈਂਟਿਸਟ ਕੋਲ ਗਏ ਹੀ ਨਹੀਂ, particularly ਜੇ ਆਪਣੇ ਬਜ਼ੁਰਗ ਦੇਖੀਏ, ਆਪਣੇ ਬੱਚੇ ਦੇਖੀਏ। So we're very excited ਕਿ ਆਪਾਂ ਇਹ ਨਿਊ ਡੈਂਟਲ ਕੇਅਰ ਪਲਾਨ ਲੈ ਕੇ ਆ ਰਹੇ ਹੈਗੇ ਆ ਜਿਹੜਾ ਕਿ ਪਾਸ ਹੋ ਗਿਆ ਹੈਗਾ ਆ through the budgetary process।
ਇਹਦੇ ਨਾਲ 9 ਮਿਲੀਅਨ ਕੈਨੇਡੀਅਨਸ ਨੂੰ ਫਾਇਦਾ ਹੋਊਗਾ ਤੇ ਮੈਨੂੰ ਆ ਵੀ ਕਹਿੰਦੇ ਹੋਏ ਬੜੀ ਖੁਸ਼ੀ ਹੁੰਦੀ ਆ ਜਿਹੜਾ ਇਹ ਕੋਹੋਰਟਸ ਹੋਣਗੇ ਜੀ ਪਹਿਲਾਂ ਡਿਫਰੈਂਟ ਕੋਹੋਰਟਸ ਨਾਲ ਸਟਾਰਟ ਹੋਗਾ ਇਹ ਤੇ ਵੈਰੀ ਐਕਸਾਈਟਡ ਟੂ ਸੇ ਕਿ ਇਹ ਸਭ ਤੋਂ ਪਹਿਲਾਂ ਆਪਣੇ ਬਜ਼ੁਰਗ ਜਿਹੜੇ ਆਪਣੇ ਸੀਨੀਅਰਸ ਹੈਗੇ ਨੇ ਉਹ ਇਹਦਾ ਫਾਇਦਾ ਲੈ ਸਕਣਗੇ ਬਾय द एंड ऑफ दिस ईयर सो very excited about these measures that were put forward ਆਪਣੇ ਸੀਨੀਅਰਸ ਦੇ ਲਈ ਨਾਲ ਜਦ ਆਪਣੇ ਸਟੂਡੈਂਟਸ ਦੀ ਗੱਲ ਕਰੀਏ ਜਿਹੜੀ ਕਿ ਸਭ ਤੋਂ ਵੱਡੀ ਜਿਹੜੀ ਮੈਨੂੰ ਯਾਦ ਹੈਗੀ ਆ ਜਦ ਮੈਂ ਇਹ ਚੀਜ਼ ਲੌਬੀ ਕਰਦੀ ਹੁੰਦੀ ਸੀਗੀ ਫੈਡਰਲ ਸਰਕਾਰ ਨੂੰ ਜਦ ਮੈਂ ਸਟੂਡੈਂਟ ਹੁੰਦੀ ਸੀਗੀ ਵੈਰੀ ਕਿ ਅਸੀਂ ਜਿਹੜਾ ਕਿ ਕੈਨੇਡਾ ਦੇ ਤੇ ਫੈਡਰਲ ਇੰਟਰਸਟ ਹੁੰਦਾ ਆ ਉਹ ਅਸੀਂ ਕੰਪਲੀਟਲੀ 100% ਐਲੀਮੀਨੇਟ ਕਰਤਾ ਹੈਗਾ ਆ ਜਿਹੜਾ ਕਿ ਇੰਟਰਸਟ ਹੁੰਦਾ ਫੈਡਰਲ ਸਟੂਡੈਂਟ ਲੋਨ ਦੇ ਉੱਤੇ ਤੇ ਨਾਲ ਹੀ ਨਾਲ ਜਿਹੜਾ ਕਿ ਕੈਨੇਡਾ ਸਟੂਡੈਂਟ ਗ੍ਰਾਂਟਸ ਹੁੰਦੀਆਂ ਨੇ ਆਪਾਂ ਉਹਨੂੰ 40% ਇਨਕਰੀਜ਼ ਕਰਤਾ ਹੈਗਾ ਆ ਸੋ ਥੀਸ ਆਰ things ਜਿਹੜੇ ਕਿ Canadians will benefit from as we speak this year. The budget has passed and I look forward to making sure ਕਿ ਇਹ ਤੁਹਾਡੇ ਕੋਲ when you see these benefits, we're going to continue to make sure it supports you, your families, small businesses that tax cut up ਕੀਤਾ ਹੈ ਪਹਿਲਾਂ ਵੀ ਇਹਦੇ ਬਾਰੇ ਗੱਲ ਕੀਤੀ ਸੀਗੀ so we're going to continue to make sure we're supporting Canadians throughout the country. ਠੀਕ ਹੈ ਔਰ ਕਮਲ ਲਾਸਟ ਟਾਈਮ ਆਪਾਂ ਗੱਲ ਕੀਤੀ ਸੀ ਜਿਹੜਾ ਫੈਡਰਲ ਸਰਕਾਰ ਨੇ ਬੜਾ ਵੱਡਾ ਵਾਅਦਾ ਕੀਤਾ ਹੈ ਹੈਲਥ ਕੇਅਰ ਬਜਟ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜਾ ਹੈਲਥ ਕੇਅਰ ਦਾ ਇਹ ਜਿਹੜਾ ਮੈਟਰ ਹੈ ਇਹ ਪ੍ਰੋਵਿੰਸ਼ੀਅਲ ਹੈ ਪਰ ਲਾਸਟ ਟਾਈਮ ਵੀ ਆਪਾਂ ਜਦੋਂ ਗੱਲ ਕੀਤੀ ਸੀ ਕਿ ਬਹੁਤ ਵੱਡੀ ਇਨਵੈਸਟਮੈਂਟ ਜਿਹੜੀ ਹੈ ਫੈਡਰਲ ਸਰਕਾਰ ਉਹ ਇਹਦੇ 'ਚ ਕਰਨ ਜਾ ਰਹੀ ਹੈ ਤਾਂ ਉਦੋਂ ਵੀ ਆਪਾਂ ਗੱਲ ਕੀਤੀ ਸੀ ਕਿ ਕਿਵੇਂ ਇਨਸ਼ੋਰ ਕਰੋਗੇ ਕਿ ਜਿਹੜਾ ਪੈਸਾ ਫੈਡਰਲ ਸਰਕਾਰ ਵੱਲੋਂ ਆਏਗਾ ਉਹ ਸਹੀ ਲੱਗ ਰਿਹਾ ਹੈ ਉਹ ਜੋ ਜਿਸ ਪਰਪਸ ਵਾਸਤੇ ਪੈਸਾ ਆ ਰਿਹਾ ਉਹ ਬਿਲਕੁਲ ਸਹੀ ਲੱਗ ਰਿਹਾ ਹੈ ਕਿਉਂਕਿ ਹੈਲਥ ਕੇਅਰ ਇੱਕ ਐਸਾ ਇਸ਼ੂ ਹੈ ਜਿਹਦੇ 'ਚ ਕੈਨੇਡਾ ਨੇ ਹਮੇਸ਼ਾ ਟੌਪ ਕੀਤਾ ਹੈ ਦੁਨੀਆ ਭਰ ਤੋਂ ਲੋਕ ਇੱਥੇ ਇਸ ਕਰਕੇ ਆਉਂਦੇ ਰਹੇ ਹੈ ਕਿ ਕੈਨੇਡਾ ਦਾ ਹੈਲਥ ਕੇਅਰ ਐਜੂਕੇਸ਼ਨ ਸਿਸਟਮ ਵਨ ਆਫ ਦੀ ਬੈਸਟ ਇਨ ਦਾ ਵਰਲਡ ਔਰ ਫ੍ਰੀ ਹੈ ਪਰੰਤੂ ਪਿਛਲੇ ਕੁਝ ਸਾਲਾਂ ਦੇ ਅਸੀਂ ਦੇਖ ਰਹੇ ਹਾਂ ਕਿ ਕਾਫੀ ਜ਼ਿਆਦਾ ਕ੍ਰਾਈਸਿਸ 'ਚ ਗੁਜ਼ਰ ਰਹੇ ਹਾਂ ਆਪਾਂ ਹੈਲਥ ਕੇਅਰ ਨੂੰ ਲੈ ਕੇ ਇਹਦੇ ਬਾਰੇ ਕੋਈ ਅਪਡੇਟ ਕਰਨਾ ਚਾਹੋਗੇ ਜੀ ਬਿਲਕੁਲ ਤੁਸੀਂ ਬਹੁਤ ਹੀ ਇੰਪੋਰਟੈਂਟ ਜਿਹੜੀ ਹਾਈਲਾਈਟ ਇਹ ਬਜਟ ਦੀ ਸੀਗੀ ਉਹ ਆਪਾਂ ਪਹਿਲਾਂ ਵੀ ਇਹਦੇ ਬਾਰੇ ਗੱਲ ਕੀਤੀ ਹੈਗੀ ਆਈ ਮੀਨ ਮੈਂ ਤਾਂ ਆਪ ਇਹ profession 'ਚ ਨਹੀਂ ਹੈਗੀ ਆ ਇਟਸ ਵਨ ਆਫ ਦ ਰੀਜ਼ਨਸ ਜਿਵੇਂ ਮੈਂ ਦੈਟਸ ਵਨ ਆਫ ਦ ਰੀਜ਼ਨਸ ਵਾਈ ਆਈ ਗਾਟ ਇਨਟੂ ਪੋਲਿਟਿਕਸ ਜੀ ਤੁਸੀਂ ਜਾਣਦੇ ਹੈਗੇ ਆਈ ਮੀਨ ਵੀ ਆਲ ਸਾ ਪਾਰਟਿਕੂਲਰਲੀ ਪੈਂਡੈਮਿਕ ਦੇ ਦੌਰਾਨ ਜਿਹੜੀਆਂ ਉਹ ਗੈਪਸ ਜਿਹੜੇ ਆਪਣੇ ਹੈਲਥ ਕੇਅਰ ਦੇ ਅੰਦਰ ਆਏ ਨੇ ਉਹ ਉੱਭਰ ਕੇ ਆਪਾਂ ਦੇਖੇ ਹੈਗੇ ਆ ਜਿਵੇਂ ਤੁਸੀਂ care ਦੀ ਵੀ ਗੱਲ ਕਰੋ ਉੱਥੇ ਵੀ ਤੇ even within our hospitals or even within our communities ਤੇ ਇਸੇ ਕਰਕੇ we worked with provinces and territories ਇਹ ਪਿਛਲੇ ਕੁਝ almost I want to say 6 to 7 months ਇਹ negotiations ਚੱਲ ਰਹੀਆਂ ਹੈਗੀਆਂ ਨੇ province ਤੇ territories ਦੇ ਨਾਲ but I'm very happy to say ਕਿ ਸਾਡੀ ਸਰਕਾਰ ਨੇ close to $200 billion $200 billion ਇਨਵੈਸਟ ਕਰ ਰਹੇ ਹੈਗੇ ਹੈਲਥ ਕੇਅਰ ਦੇ ਅੰਦਰ ਜਿਹਦੀਆਂ ਪ੍ਰਾਇੋਰਟੀਜ਼ ਹੈਗੀਆਂ ਨੇ ਟੂ ਮੇਕ ਸ਼ੋਰ ਪਹਿਲਾਂ ਤਾਂ ਆਪਾਂ ਜਾਣਦੇ ਹੈਗੇ ਆ ਪਤਾ ਨਹੀਂ ਕਿੰਨੇ ਮਿਲੀਅਨਸ ਆਫ ਕੈਨੇਡੀਅਨਸ ਹੈਗੇ ਆ ਜਿਨ੍ਹਾਂ ਕੋਲ ਹਲੇ ਆਪਣੇ ਫੈਮਿਲੀ ਡਾਕਟਰ ਨਹੀਂ ਹੈਗੇ ਫੈਮਿਲੀ ਡਾਕਟਰ ਆਪਾਂ ਜਾਣਦੇ ਜੇ people don't have access to primary care health teams they end up in the hospital so we need to make sure ਕਿ ਜਿਹੜਾ ਇੱਕ ਵੱਡੀ ਪ੍ਰਾਇੋਰਟੀ ਹੈਗੀ ਟੂ ਮੇਕ ਸ਼ੋਰ ਪੀਪਲ ਹੈਵ ਐਕਸੈਸ ਟੂ ਫੈਮਿਲੀ ਹੈਲਥ ਟੀਮਸ ਆਪਣੇ ਆਪਾਂ ਹੈਲਥ ਕੇਅਰ ਵਰਕਰਸ ਨੂੰ ਸਪੋਰਟ ਕਰਨਾ ਹੈਗਾ ਆਈ ਮੀਨ ਆਪਾਂ ਪੈਂਡੈਮਿਕ ਦੇ ਦੌਰਾਨ ਦੇਖਿਆ ਹੈਗਾ these were at the front line ਆਪਣੇ ਨਰਸਿਸ ਆਪਣੇ PSWs ਆਪਣੇ ਡਾਕਟਰਸ how we can continue to support them so making sure ਆਪਣੀ PSWs ਦੀ ਗੱਲ ਕਰੀਏ ਆਪਾਂ ਪਹਿਲਾਂ ਵੀ ਕੀਤੀ ਸੀਗੀ ਟੂ ਮੇਕ ਸ਼ੋਰ ਕਿ ਉਹਨਾਂ ਨੂੰ ਫੇਅਰ ਵੇਜਸ ਮਿਲਣ ਸੋ ਅਸੀਂ ਕਮਿਟ ਕੀਤਾ ਹੈਗਾ ਆ ਟੂ ਮੇਕ ਸ਼ੋਰ we're gonna ਇਹ ਬਜਟ ਦੇ ਅੰਦਰ $1.7 billion ਕਿ ਆਪਣੇ PSW ਨੂੰ ਮਿਨੀਮਮ ਵੇਜ $25 per hour ਮਿਲਣੀ ਚਾਹੀਦੀ ਹੈਗੀ ਆ ਕਿਉਂਕਿ ਇਹੀ PSWs ਨੇ ਜਿਹੜੇ ਆਪਣੇ ਸੀਨੀਅਰਸ ਨੂੰ ਹੋਮ ਕੇਅਰ ਦੇ ਅੰਦਰ ਜਾਂ ਲੌਂਗ ਟਰਮ ਕੇਅਰ ਦੇ ਅੰਦਰ ਉਹਨਾਂ ਦੀ their biggest support and at the front lines of their support making sure ਕਿ ਜਿਹੜੀ mental health ਹੈਗੀ ਆ we're supporting that at the primary care level so but we made one thing very clear ਕਿਉਂਕਿ ਜਦ ਅਸੀਂ ਪਹਿਲਾਂ ਵੀ ਦੇਖਿਆ ਹੈਗਾ ਆ ਫੈਡਰਲ ਸਰਕਾਰ ਪ੍ਰੋਵਿੰਸਸ ਨੂੰ ਉਹਨਾਂ ਨਾਲ ਕੰਮ ਕਰਕੇ ਇਹ ਟ੍ਰਾਂਸਫਰਸ ਹੁੰਦੇ ਨੇ ਪੈਸਿਆਂ ਦੇ but we need to make sure ਕਿ provinces be accountable ਹੋਣ to Canadians so we've asked provinces and territories ਜੀ ਕਿ ਉਹਨਾਂ ਨੂੰ direct action plan ਉਹ ਦੇਣਗੇ ਸਾਨੂੰ 3 ਸਾਲਾਂ ਦੇ ਕਿ ਉਹ ਕਿਵੇਂ ਜਿਹੜੇ ਟਾਰਗੇਟਸ ਹੈਗੇ ਮੀਟ ਕਰਨਗੇ and it's going to be transparent to Canadians to make sure ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੀਆਂ ਆਪਾਂ ਇਨਵੈਸਟਮੈਂਟ ਕਰ ਰਹੇ ਹੈਗੇ ਆ they are going into where it's needed so very excited ਕਿ ਜਿਹੜੀਆਂ ਇਹ ਇੰਨੀ ਵੱਡੀ ਇਨਵੈਸਟਮੈਂਟ ਹੈਗੀ ਆ it's going to transform
our healthcare system to make sure कि ਆਪਾਂ ਜਿਹੜੀ ਆਪਾਂ realities ਤੇ tragedies ਆਪਾਂ during the pandemic ਦੇਖੀਆਂ ਸੀਗੀਆਂ ਆਪਾਂ ਉਹਨੂੰ ਦੇਖਣ ਦਾ ਫਿਰ ਕਦੇ ਮੌਕਾ ਨਾ ਮਿਲੇ। ਤੁਸੀਂ ਬੜੀ ਵੱਡੀ ਅਨਾਉਂਸਮੈਂਟ ਕੀਤੀ ਹੈ ਕਿ $25 ਮਿਨੀਮਮ ਵੇਜ ਨਿਸ਼ਚਿਤ ਕੀਤੀ ਜਾਏਗੀ PSW ਦੀ, ਤਾਂ ਇਹ ਮੈਟਰ ਤੇ ਪ੍ਰੋਵਿੰਸ਼ੀਅਲ ਹੈ ਤੇ ਫੈਡਰਲ ਸਰਕਾਰ ਕਿਵੇਂ ਇਨਸ਼ੋਰ ਕਰੇਗੀ ਇਸ ਨੂੰ? ਜੀ ਅਸੀਂ ਪ੍ਰੋਵਿੰਸ ਤੇ ਟੈਰੀਟਰੀਜ਼ ਦੇ ਨਾਲ ਹੀ ਕੰਮ ਕਰਕੇ because they are part of course the cohort ਜਿਨ੍ਹਾਂ ਨਾਲ ਕਿਉਂਕਿ delivery of ਜਿਹੜੀ jurisdiction ਹੈਗਾ ਉਹਨਾਂ ਕੋਲ ਹੈਗਾ ਆ। So we made a commitment, Paji, in the last election campaign that we're going to work with provinces and territories to deliver on that. ਇਹ ਬਜਟ ਜਿਹੜੀ ਗੱਲ ਕੀਤੀ ਸੀਗੀ ਜਿਹੜਾ $200 billion ਦੀ ਅਸੀਂ ਗੱਲ ਕਰ ਰਹੇ ਹੈਗੇ ਆ ਉਹਦੇ ਅੰਦਰ $1.7 billion covered ਹੈਗਾ ਆ to make sure ਕਿ ਇਹਨਾਂ ਨੂੰ fair wages up to $25 an hour ਮਿਲ ਸਕੇ। So we're going to continue to work with provinces and territories to make sure not just up but provinces also need to do their job to come to the table to meet these ਜਿਹੜੀ some of the ਜਿਹੜੇ ਆਪਾਂ PSW ਦੀ ਗੱਲ ਕੀਤੀ ਮੈਂ ਆਪਾਂ ਪਹਿਲਾਂ ਵੀ ਇਹਦੇ ਨਾਲ ਗੱਲ ਕੀਤੀ ਸੀਗੀ ਜਦ ਮੈਂ volunteer ਕੀਤਾ ਸੀਗਾ long term care ਦੇ ਅੰਦਰ। ਅੱਜ ਮੈਂ ਤੁਹਾਨੂੰ ਦੱਸ ਸਕਦੀ ਉਸ ਟਾਈਮ ਜਿਹੜੀ ਇਹ PSW ਸੀਗੀਆਂ ਕਈ ਤਾਂ 2-2 ਹਫ਼ਤੇ ਆਪਣੇ ਘਰ ਨਹੀਂ ਗਈਆਂ ਕਿਉਂਕਿ ਉੱਥੇ ਕੋਈ ਸੀਗਾ ਨਹੀਂ ਆਪਣੇ ਸੀਨੀਅਰਸ ਦੀ ਦੇਖਭਾਲ ਕਰਨ ਲਈ during the first wave of the pandemic। ਇਹ front lines ਤੇ ਹੈਗੀਆਂ ਨੇ ਆਪਾਂ ਪਤਾ ਆ during the pandemic so many of them sacrificed so much. Unfortunately some of them actually passed away because they were at the front lines of the pandemic hale vaccines nahi aayiyan sigiyan। We need to make sure कि ਜਿਹੜੇ conditions of ਜਿਹੜਾ work ਹੈਗਾ ਉਹ conditions of care ਬਣ ਜਾਂਦਾ ਹੈਗਾ ਆ। ਜਦ ਤੱਕ ਆਪਣੇ frontline workforce ਨੂੰ healthcare workers ਨੂੰ ਨਹੀਂ support ਕਰਾਂਗੇ ਤਦ ਤੱਕ ਆਪਾਂ ਉਹ ਜਿਹੜਾ transformation ਦੇਖਣਾ ਚਾਹੁੰਦੇ ਆ ਉਹ ਨਹੀਂ ਦੇਖ ਸਕੂਗਾ। So this is a commitment for some of the hardest working people ਜਿਹੜੇ front lines ਤੇ ਹੁੰਦੇ ਹੈਗੇ ਆ particularly ਆਪਣੇ ਬਜ਼ੁਰਗਾਂ ਲਈ ਘਰਾਂ 'ਚ ਜਾ ਕੇ ਜਾਂ long term care ਦੇ ਅੰਦਰ ਆਪਾਂ ਦੇਖਦੇ ਹੈਗੇ ਆ PSWs they work so extremely hard and we need to make sure they're paid better so that they can continue to support our seniors and our communities। ठीक है, मेरा एक दो क्वेश्चन ਤੁਹਾਨੂੰ ਹੋਰ ਨੇ और लेकिन ਉਸ ਤੋਂ ਪਹਿਲਾਂ ਮੈਂ ਚਾਹਾਂਗਾ ਤੁਸੀਂ ਬਰੀਫ 'ਚ ਦੱਸੋ ਤੁਹਾਡੀ ਆਪਣੀ ਬੈਕਗ੍ਰਾਉਂਡ ਵੀ ਨਰਸਿੰਗ ਤੋਂ ਹੈ ਔਰ ਨਰਸਿਸ ਬਹੁਤ ਵਾਈਟਲ ਰੋਲ ਪਲੇ ਕਰਦੀਆਂ ਸਾਡੇ ਹੈਲਥ ਸਿਸਟਮ ਦੇ ਵਿੱਚ। ਅਸੀਂ ਪਿਛਲੇ ਲੰਮੇ ਸਮੇਂ ਤੋਂ ਦੇਖ ਰਹੇ ਹਾਂ ਕਿ ਬਹੁਤ ਸਾਰੀਆਂ ਨਰਸਿਸ ਜਾਂ ਤੇ ਜੌਬ ਛੱਡ ਰਹੀਆਂ ਓਵਰਵੈਲਮਡ ਹੈਗੀਆਂ ਦੇ ਕੈਨ ਨਾਟ ਟੇਕ ਦੈਟ ਪ੍ਰੈਸ਼ਰ ਉਹ ਬਹੁਤ ਸਾਰੀਆਂ ਅਮਰੀਕਾ ਵੱਲ ਨੂੰ ਵੀ ਰੁਖ ਕਰ ਰਹੀਆਂ। ਤਾਂ ਮੇਰਾ ਖਿਆਲ ਹੈ ਤੁਹਾਡੀ ਥੋੜੀ ਜਿਹੀ ਜਿਹੜੀ ਸਿੰਪਥੀ ਆ ਉਹ ਨਰਸਿਸ ਵੱਲ ਵੀ ਜ਼ਰੂਰ ਹੋਣੀ ਚਾਹੀਦੀ ਹੈ ਉਹਦੇ ਬਾਰੇ ਕੋਈ ਅਪਡੇਟ ਕਰਨਾ ਚਾਹੋ? ਜੀ ਬਿਲਕੁਲ ਜਿਵੇਂ ਤੁਸੀਂ ਗੱਲ ਕੀਤੀ ਹੈਗੀ ਆ particularly ਜਿਹੜੀ ਰਿਟੈਂਸ਼ਨ ਪਹਿਲਾਂ ਤਾਂ ਰਿਕਰੂਟਮੈਂਟ ਬਹੁਤ ਜ਼ਰੂਰੀ ਹੈਗੀ ਆ ਕਿ ਆਪਾਂ ਇਹ ਪ੍ਰੋਫੈਸ਼ਨ ਨੂੰ ਵਧੀਆ ਬਣਾਈਏ। ਆਪਾਂ ਜਾਣਦੇ ਹੈਗੇ ਆ a lot of our healthcare workers particularly nurses they work so hard in the pandemic ਤੇ ਨਾਲੇ ਹੁਣ ਉਹ ਜਿਹੜਾ ਉਹਨਾਂ ਨੇ tragedies ਦੇਖਿਆ ਨੇ it is such hard work। ਮੈਂ ਕਿੰਨੀਆਂ ਨਰਸਿਸ ਨਾਲ ਗੱਲ ਕਰਦੀ ਹੈਗੀ ਆ every single day 12 ਘੰਟੇ ਕੰਮ ਕਰਕੇ even more longer particularly night shifts ਲਾ ਕੇ to support some of the most vulnerable ਆਪਾਂ ਆਪਣੀ community ਦੇ ਅੰਦਰ they are God sent। ਮੈਂ ਕਹਿੰਦੀ ਹੈਗੀ ਆ ਜਿਹੜੀਆਂ ਨਰਸਿਸ ਆਪਣੇ hospitals ਦੇ ਅੰਦਰ long term care ਦੇ ਅੰਦਰ ਕੰਮ ਕਰਦੀਆਂ ਹੈਗੀਆਂ ਨੇ not only so there's few things we have to do for them right। ਪਹਿਲਾਂ ਤਾਂ ਆਪਾਂ ਨੂੰ recruitment ਬਹੁਤ ਜ਼ਰੂਰੀ ਹੈਗੀ ਹੈ ਨਰਸਿਸ ਦੀ। ਉਹ ਤੋਂ ਬਾਅਦ ਸਾਨੂੰ particularly ਆਪਾਂ retention ਆਪਾਂ ਕਿਵੇਂ ਕਰਨੀ ਹੈਗੀ so retention ਤੁਸੀਂ ਤਾਂ ਹੀ ਕਰ ਸਕਦੇ ਹੈਗੇ first to make sure they're better paid। ਉਹ ਤੋਂ ਬਾਅਦ make sure ਕਿ they're better supported। I mean ਜਿਹੜਾ mental health support ਹੈਗਾ ਆ ਆਪਣੇ healthcare workers ਦੇ ਨਾਲ that needs to be part of those conversations। ਇਸੇ ਕਰਕੇ ਜਿਹੜੀਆਂ ਅਸੀਂ investments ਨੂੰ ਦੱਸ ਰਹੀ ਹੈਗੀਆਂ ਜਿਹੜੇ ਪਿਲਰਸ ਹੈਗੇ ਨੇ ਇਹ ਇਨਵੈਸਟਮੈਂਟਸ ਦੇ ਇੱਕ ਤਾਂ ਹੈਗਾ ਆ ਫੈਮਿਲੀ ਹੈਲਥ ਟੀਮ ਚ ਬਹੁਤ ਜ਼ਰੂਰੀ ਹੈਗੀ ਆ। ਸੈਕੰਡ ਹੈਗਾ ਆਪਣੇ ਹੈਲਥ ਕੇਅਰ ਜਿਹੜੇ ਵਰਕਰਸ ਹੈਗੇ ਉਹਨਾਂ ਨੂੰ ਸਪੋਰਟ ਕਰਨਾ ਹੈਗਾ ਸੋ ਰਿਕਰੂਟਮੈਂਟ ਰਿਟੈਂਸ਼ਨ ਮੈਂਟਲ ਹੈਲਥ ਸਪੋਰਟ ਫॉर them ਮੇਕਿੰਗ ਸ਼ੋਰ ਕਿ ਮੈਂਟਲ ਹੈਲਥ ਇਜ਼ ਪ੍ਰਾਇਮਰੀ ਕੇਅਰ ਦੇ ਅੰਦਰ ਆਪਾਂ ਇਹਨੂੰ ਲੈ ਕੇ ਆਏ ਤੇ ਨਾਲ ਹੀ ਜਿਹੜੀ ਚੌਥੀ ਚੀਜ਼ ਹੈਗੀ ਆ ਵੀ ਨੀਡ ਡੇਟਾ। ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੇ ਆਪਾਂ ਇਹ ਇਨਵੈਸਟਮੈਂਟਸ ਕਰ ਰਹੇ ਹੈਗੀਆਂ different provinces and territories ਦੇ ਅੰਦਰ ਉਹ ਡੇਟਾ ਸਾਨੂੰ ਸਾਹਮਣੇ ਆਏ ਕਿ ਆਪਾਂ ਪਤਾ ਲੱਗੇ ਕਿ ਕਿਹੜੇ ਇਸ਼ੂਜ਼ ਨੇ ਜਿਹੜੇ ਆਪਾਂ ਟੈਕਲ ਕਰਨਾ ਚਾਹੁੰਦੇ ਹੈਗੇ ਆ ਰਾਈਟ ਲਾਈਕ we need to make sure ਉਹ ਡੇਟਾ ਨਾ ਹੀ ਸਿਰਫ ਪੇਸ਼ੈਂਟਸ ਦੇ ਨਾਲ ਪਰ ਜਿਹੜਾ broader ਡੇਟਾ ਹੈਗਾ ਆ ਉਹ ਹੀ ਸਾਹਮਣੇ ਆਏ। So we're working really hard to make sure we're supporting our healthcare workers and I think ਮੈਂ ਆਹ ਮੌਕਾ ਵੀ ਲੈਣਾ ਚਾਹੂੰਗੀ just take an opportunity to thank them ਕਿਉਂਕਿ I think ਇਹ ਕਈ ਵਾਰ ਬਹੁਤ ਹੀ ਥੈਂਕਲੈਸ ਜੌਬ ਬਣ ਜਾਂਦੀ ਹੈਗੀ ਮੈਂ ਤਾਂ ਆਪ ਦੇਖਿਆ ਹੈਗਾ ਆ work tremendous hard। So जिन्ने भी अपने दर्शक हेल्थ केयर वर्कर्स ने अपने नर्सेज ने डॉक्टर्स ने
personal support workers ਹੈਗੇ ਆ ਜਾਂ even custodian ਜਿਹੜੇ ਕਿ health care sector ਦੇ ਅੰਦਰ ਕੰਮ ਕਰਦੇ ਹੈਗੇ ਆ ਤੁਹਾਡਾ ਬਹੁਤ ਬਹੁਤ ਧੰਨਵਾਦ we owe a huge debt of gratitude to all of you for the tremendous work that you do ठीक है और जान तो पहला एक लास्ट क्वेश्चन पर ये भी उन्ना ही बल्कि मैं तो कहूँगा इसलिए सब तो वध हॉट इशू भी है जरूरी भी है वो है इंटरनेशनल स्टूडेंट्स का तो इंटरनेशनल स्टूडेंट देखो सारे वर्ल्ड तो आ रहे हैं कल्ले कोई इंडिया या पंजाब तो नहीं आ रहे पर जिन्ना रौला असी अपने बच्चों का सुन रहे हैं हर फील्ड दे विच वो शायद ही किते होर दा सानू सुनने को मिलता है तो ये अपने बच्चे ने इन्हां दी मुश्किलां भी अपनियां ही ने और असी चाहांगे कि सरकार ऑलरेडी इन्हां दा ध्यान रख रही है पर किते ना किते कमी है कोआर्डिनेशन दी क्योंकि जिहड़ा साडा इमीग्रेशन सिस्टम है वो फैडरल सरकार इन्हां दे वीजे इन्हां दे किन्ने आने चाहिए स्टूडेंट इत्थे उन्हां दी नंबर्स ऑफ वीज़ा वो सारा वो कंट्रोल करते हैं ਜਿਹੜੇ ਕਾਲਜਸ ਨੇ ਪ੍ਰਾਈਵੇਟ ਕੈਰੀਅਰ ਕਾਲਜਸ ਜਾਂ ਜਿਹੜਾ ਸਾਡਾ ਐਜੂਕੇਸ਼ਨ ਸਿਸਟਮ ਹੈ ਉਹ ਸਾਡਾ ਪ੍ਰੋਵਿੰਸ ਲੈਵਲ ਤੇ ਹੈ ਔਰ ਜਿਹੜਾ ਸਾਡਾ ਲਾਅ ਐਂਡ ਆਰਡਰ ਦਾ ਇਸ਼ੂ ਕਹਿ ਲਓ ਜਾਂ ਹਾਊਸਿੰਗ ਦਾ ਇਸ਼ੂ ਕਹਿ ਲਓ ਰੈਂਟਲ ਇਸ਼ੂ ਕਹਿ ਲਓ ਉਹ ਸਾਡੇ ਮਿਊਨਿਸਪਲ ਨੇ ਤਾਂ ਕਿਤੇ ਇਹ ਕਮੀ ਦੇਖਣ ਨੂੰ ਮਿਲ ਰਹੀ ਹੈ ਜਿੱਥੇ ਤਾਲਮੇਲ ਦੀ ਸ਼ਾਇਦ ਕਮੀ ਹੈ ਤਾਂ ਜਿੰਨੀ ਵੱਡੀ ਗਿਣਤੀ 'ਚ ਬੱਚੇ ਆ ਰਹੇ ਨੇ ਔਰ ਇੱਕੋ ਹੀ ਸ਼ਹਿਰ 'ਚ ਮਤਲਬ ਜੇ ਬਰੈਂਪਟਨ ਕਹਿ ਲਓ ਸਰੀ ਕਹਿ ਲਓ ਕੁਝ ਲਿਮਟਿਡ ਜਿਹੇ ਗਿਣੇ ਚੁਣੇ ਸ਼ਹਿਰਾਂ 'ਚ ਹੀ ਇਕੱਠੇ ਹੋ ਰਹੇ ਨੇ ਉੱਥੇ ਓਵਰ ਕਰਾਊਡਿੰਗ ਹੋ ਰਹੀ ਹੈ 15-20 ਬੱਚੇ ਇੱਕ ਬੇਸਮੈਂਟ 'ਚ ਨੇ ਇਸ ਵੇਲੇ ਤਾਂ ਉਹ ਤੇ ਇਸ਼ੂ ਇੱਕ ਪਾਸੇ ਨੇ ਉੱਤੋਂ ਹੁਣ ਇਹ ਨਵਾਂ ਜਿਹੜਾ ਇਸ਼ੂ ਆ ਗਿਆ ਕਿ ਇਹਨਾਂ ਨੂੰ ਇੱਕ ਪਾਸੇ ਬੱਚੇ ਕਹਿ ਰਹੇ ਕਿ ਸਾਨੂੰ ਗਲਤ ਜਿਹੜੇ ਸਾਡੇ ਦਸਤਾਵੇਜ਼ ਏਜੰਟਸ ਨੇ ਤਿਆਰ ਕੀਤੇ ਔਰ ਅਸੀਂ ਠੱਗੇ ਗਏ ਔਰ ਇਹ ਇੱਕ ਨਵਾਂ ਵਿਸ਼ਾ ਹੈ ਕਿ ਮਿਸ ਰਿਪਰੈਜ਼ੈਂਟੇਸ਼ਨ ਦਾ ਉਹਦੇ 'ਚ ਫਿਰ ਕਿੰਨੇ ਵੱਡੇ ਲੈਵਲ ਤੋਂ ਉਹਨਾਂ ਨੇ ਧਰਨੇ ਵੀ ਦਿੱਤੇ ਪੋਲੀਟੀਕਲ ਇਸ਼ੂ ਵੀ ਬਣ ਗਿਆ ਸੋ ਕੁੱਲ ਮਿਲਾ ਕੇ ਇਹਨੂੰ ਕਿਵੇਂ ਨਜਿੱਠਿਆ ਜਾਵੇ ਔਰ ਕੀ ਇਸ ਵੇਲੇ ਕਮਲ ਸਿਚੁਏਸ਼ਨ ਇਹ ਹੈ ਤੁਹਾਡੇ ਕੋਲ ਵੀ ਸ਼ਾਇਦ ਡੈਫੀਨੇਟਲੀ ਕਾਲਸ ਬਹੁਤ ਆਉਂਦੀਆਂ ਹੋਣਗੀਆਂ ਮੇਰੇ ਕੋਲ ਐਵਰੇਜ 2 4 5 ਕਾਲ ਡੇਲੀ ਆ ਰਹੀ ਹੈ ਕਿ ਜੌਬ ਨਹੀਂ ਬੱਚਿਆਂ ਨੂੰ ਮਿਲ ਰਹੀ ਮਾਪੇ ਉੱਥੋਂ ਬੱਚੇ ਭੇਜ ਰਹੇ ਆ ਇਹ ਸੋਚ ਕੇ ਕਿ ਜਾਂਦਿਆਂ ਹੀ ਬਸ ਇੱਕ ਸਮੈਸਟਰ ਦੀ ਫੀਸ ਦੇ ਦਿਓ ਤੇ ਬਾਕੀ ਅੱਗੇ ਫਿਰ ਇਹਨਾਂ ਨੂੰ ਜੌਬ ਮਿਲ ਜਾਏਗੀ ਆਪੇ ਦੇਖ ਲੈਣਗੇ ਖਾਸ ਤੌਰ ਤੇ ਲੜਕੀਆਂ ਔਰ ਆਈ ਐਮ ਸ਼ੋਰ ਕਿ ਤੁਹਾਨੂੰ ਉਹਨਾਂ ਨਾਲ ਬਹੁਤ ਜ਼ਿਆਦਾ ਸਿੰਪਥੀ ਲੜਕੀਆਂ ਨਾਲ ਵੀ ਹੋਣੀ ਚਾਹੀਦੀ ਹੈ ਵਨਰੇਬਲ ਨੇ ਬੱਚੀਆਂ ਇੱਥੇ ਆ ਰਹੀਆਂ ਰਹਿਣ ਨੂੰ ਜਗ੍ਹਾ ਹੈ ਨਹੀਂ ਕੋਈ ਵੀ ਔਰ ਕਰਨ ਨੂੰ ਹੁਣ ਕੰਮ ਹੈ ਨਹੀਂ ਤਾਂ ਇੱਕ ਸਿਚੁਏਸ਼ਨ ਜਿਹੜੀ ਬੜੀ ਵਧੀਆ ਕਿਸੇ ਨੂੰ ਲੱਗਦੀ ਸੀ ਅੱਜ ਤੋਂ ਕੁਝ ਸਾਲ ਪਹਿਲਾਂ ਉਹ ਹੁਣ ਡਰਾਵਣੀ ਲੱਗਣ ਲੱਗ ਪਈ ਔਰ ਤੁਸੀਂ ਮੈਂਟਲ ਹੈਲਥ ਦੀ ਗੱਲ ਕੀਤੀ ਆਪਾਂ ਬੜੀਆਂ ਸਟੋਰੀਆਂ ਤੇ ਕੀਤੀਆਂ ਔਰ ਬਾਰ-ਬਾਰ ਕਰ ਰਹੇ ਹਾਂ ਕਿ ਕਿੰਨੇ ਬੱਚੇ ਹਜ਼ਾਰਾਂ ਬੱਚੇ ਇਸ ਵੇਲੇ ਉਸ ਪ੍ਰੋਬਲਮ ਚੋਂ ਗੁਜ਼ਰ ਰਹੇ ਹੈ ਮੈਂਟਲ ਇਸ਼ੂ ਚੋਂ ਗੁਜ਼ਰ ਰਹੇ ਜਿਨ੍ਹਾਂ ਨੂੰ ਕੋਈ ਹੈਲਪ ਕਰਨ ਵਾਲਾ ਨਹੀਂ ਹੈ ਤਾਂ ਮੈਂ ਚਾਹਾਂਗਾ ਕਿ ਆਪਾਂ ਇਹਨੂੰ ਇਹ ਬੜਾ ਵੱਡਾ ਵਿਸ਼ਾ ਹੈ ਤੇ ਆਪਾਂ 1 ਘੰਟਾ ਵੀ ਗੱਲ ਕਰ ਸਕਦੇ ਹਾਂ ਤਾਂ ਇੱਕ ਬਰੀਫ ਦੇ ਵਿੱਚ ਇਨ ਟੋਟੈਲਿਟੀ ਸਰਕਾਰ ਦਾ ਕੋਈ ਨਜ਼ਰੀਆ ਪੇਸ਼ ਕਰਨਾ ਚਾਹੁੰਦੇ ਹੋ जी बिल्कुल आई मीन तुसी काफी इश्यूज हाईलाइट करते हैं एंड आई नो आप पहला भी ਇਹਦੇ ਉੱਤੇ ਕਾਫੀ ਗੱਲ ਕੀਤੀ ਹੈਗੀ ਆ ਜੀ ਪਹਿਲਾਂ ਤਾਂ ਮੈਂ ਕਹਿਣਾ ਚਾਹੂੰਗੀ ਕਿ ਆਪਾਂ ਨੂੰ ਪਤਾ ਆ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਆਉਂਦੇ ਆਪਣੇ ਬੱਚੇ ਇੱਥੇ ਆਉਂਦੇ ਹੈਗੇ ਆ ਸਾਨੂੰ ਪਤਾ ਉਹ ਕਿੰਨਾ ਕੁਝ ਉੱਥੇ ਸਟਰਗਲ ਕਰਕੇ ਪਹਿਲਾਂ ਤਾਂ ਇੱਥੇ ਪਹੁੰਚਦੇ ਹੈਗੇ ਆ ਜੀ ਐਂਡ incredibly hard to study here to make sure ਕਿ ਉਹਨਾਂ ਨੂੰ ਇੱਥੇ ਪੜ੍ਹ ਸਕਣ ਇੱਥੇ ਆ ਕੇ ਜੌਬ ਮਿਲ ਸਕਣ ਉਹਨਾਂ ਨੂੰ ਤੇ ਨਾਲ ਹੀ ਨਾਲ ਇੱਥੇ ਆ ਕੇ ਅੱਗੇ ਪਰਮਨੈਂਟ ਰੈਜ਼ੀਡੈਂਸੀ ਵੀ ਮਿਲ ਸਕੇ but I also know ਕਿ ਪਿਛਲਾ ਜਿਹੜਾ ਤੁਸੀਂ ਟਾਈਮ ਆਪਾਂ I mean ਪਹਿਲਾਂ ਵੀ ਗੱਲ ਕੀਤੀ ਹੈਗੀ it's been really stressful for them I mean particularly ਜਿਹੜਾ ਆਪਾਂ ਇਸ਼ੂ ਦੇਖ ਰਹੇ ਸੀਗੇ fraudulent letters ਦਾ ਜਾਂ ਇਹ ਕਾਫੀ ਇਸ਼ੂ ਉੱਭਰ ਕੇ ਆਇਆ ਸੀਗਾ ਇਹ ਪਹਿਲਾਂ ਤਾਂ ਇਹਦੇ ਬਾਰੇ ਆਹ ਕਹਿਣਾ ਚਾਹੂੰਗੀ ਔਨ ਦੈਟ ਪਾਰਟਿਕੂਲਰ ਇਸ਼ੂ ਜਿਹੜਾ ਆਪਾਂ ਗੱਲ ਕਰ ਰਹੇ ਸੀਗੇ fraudulent letters ਜਿਹੜੇ ਆਪਣੇ ਸਾਰੇ ਹੀ ਪਹਿਲਾਂ ਤਾਂ ਕਹੂੰਗੀ ਕਿ ਜਿੰਨੇ ਵੀ ਅਸੀਂ ਪਾਰਟਿਕੂਲਰਲੀ ਆਹ ਜੀਟੀ ਦੇ ਅੰਦਰ ਐਮਪੀਜ਼ ਹੈਗੇ ਆ we work extremely closely with our minister of immigration ਇਹ ਪਹਿਲਾਂ ਦੀ ਗੱਲ ਸੀਗੀ ਅਸੀਂ ਉਹਨਾਂ ਨਾਲ ਬਹੁਤ ਕਲੋਸਲੀ ਕੰਮ ਕਰ ਰਹੇ ਸੀਗੇ ਪਹਿਲਾਂ ਤੋਂ ਵੀ ਤੇ ਉਹਨਾਂ ਨੇ ਹੁਣ ਹਾਈਲਾਈਟ ਕੀਤਾ ਹੈਗਾ ਆ ਕਿ ਅਸੀਂ ਇੱਕ ਟਾਸਕ ਫੋਰਸ ਇਨੀਸ਼ੀਏਟ ਕੀਤੀ ਹੈਗੀ ਆ ਜਿਹੜੀ ਕਿ ਇਮੀਗ੍ਰੇਸ਼ਨ IRCC ਅਫੀਸ਼ੀਅਲਸ ਦੇ ਨਾਲ ਤੇ ਨਾਲੇ ਹੀ CBSA ਦੇ ਨਾਲ ਜਿਹੜੇ ਕਿ ਆਇਡੈਂਟੀਫਾਈ ਕਰਨਗੇ ਕਿ ਜਿਹੜੇ ਵਿਕਟਮਸ ਆਫ ਕ੍ਰਾਈਮ ਹੈਗੇ ਆ ਵਿਕਟਮਸ ਆਫ ਫਰਾਡ ਹੈਗੇ ਨੇ ਜਿਹੜੇ ਬੱਚੇ ਤੇ ਜਿਹੜੇ ਬੱਚੇ ਹੈਗੇ ਨੇ ਜਿਹੜੇ ਕਿ ਐਕਚੁਅਲੀ ਇੱਥੇ ਕੰਮ ਜੈਨੂਇਨਲੀ ਇੱਥੇ ਪੜ੍ਹਨ ਆਏ ਸੀਗੇ ਤੇ ਚਾਹੁੰਦੇ ਸੀਗੇ ਕਿ ਇੱਥੇ ਆਪਣੀ ਲਾਈਫ ਅੱਗੇ ਪੜ੍ਹ ਕੇ follow the process to permanent residency they will be given an opportunity to see their case and we're going to make sure ਕਿ ਉਹਨਾਂ ਨੂੰ temporary resident permit ਮਿਲ ਸਕੇ so that they can go through that phase ਪਰ ਮੈਂ ਆ ਵੀ ਕਹਿਣਾ ਚਾਹੂੰਗੀ ਕਿ ਜਿਹੜੇ
actually ਜਿਹੜੇ ਲੋਕਾਂ ਨੇ abuse ਕੀਤਾ ਹੈਗਾ system, they will also face consequences. I mean, ਪਿੱਛੇ ਆਪਾਂ ਜਾਣਦੇ ਹੈਗੇ ਆ, particularly ਜਿਹੜੇ culprit ਹੈਗੇ ਨੇ schemes ਦੇ ਪਿੱਛੇ, as we shared earlier as well, ਪਿੱਛੇ ਹੀ BC ਦੇ ਅੰਦਰ CBS actually found some of the culprits to make sure ਕਿ ਜਿਹੜੇ ਇਹ ਲੋਕ fraud ਦੇ ਪਿੱਛੇ ਨੇ ਜੀ ਉਹਨਾਂ ਨੂੰ ਆਪਾਂ, and we're going to make sure that ਜਿਹੜੀ integrity ਹੈਗੀ ਆਪਣੇ immigration system ਦੀ ਉਹ sustainable ਰਹੇ। ਠੀਕ ਹੈ, ਜਿਹੜੇ ਤੁਸੀਂ ਗੱਲ ਕੀਤੀ ਤਾਂ ਆਈ ਗੱਲ ਹੈਗੀ। ਦੂਜਾ ਪੀਸ ਹੈਗਾ ਆ particularly ਜਿਹੜੇ support ਆਪਣੇ students ਨੂੰ ਮਿਲਣੇ ਚਾਹੀਦੇ ਹੈਗੇ ਆ while they're here. I mean, there's a lot of, ਜਿਵੇਂ ਤੁਸੀਂ ਪਹਿਲਾਂ ਕਿਹਾ ਸੀਗਾ, overlap with the provincial government and the municipal government as well, right? So ਪਹਿਲਾਂ ਤਾਂ we're working, federal ਸਰਕਾਰ is actually working very closely ਜਿਹੜੇ ਕਿ designated learning institutions ਹੈਗੇ ਆ with provinces and territories ਕਿ make sure ਕਰੀਏ ਕਿ ਜਿਹੜੇ ਆਪਣੇ ਕੈਨੇਡਾ ਦੇ colleges, universities ਹੈਗੇ ਆ ਉਹ better detect ਕਰ ਸਕੀਏ ਤੇ combat ਕਰ ਸਕੀਏ ਕੋਈ fraud ਜਿਹੜਾ ਕਿ ਆਪਾਂ ਪਹਿਲਾਂ ਵੀ ਦੇਖਣ ਨੂੰ ਆਇਆ ਹੈਗਾ ਆ, to make sure we uphold the integrity of our immigration system। ਇਹਦੇ ਨਾਲ ਹੀ ਅਸੀਂ ਹੁਣੇ launch ਕੀਤਾ ਹੈਗਾ letter of acceptance verification project, ਜਿਹਦੇ ਨਾਲ ਇਹ centralized system ਹੋਗਾ ਜਿਹੜਾ ਕਿ DLIs ਸਾਨੂੰ ਦੱਸ ਸਕਦਾ ਹੈਗਾ ਆ authenticity ਤੇ validation of ਜਿਹੜੇ letters of acceptance ਹੁੰਦੇ ਹੈਗੇ ਆ। So we are definitely working on and making sure ਕਿ ਜਿਹੜੀਆਂ ਇਹ especially ਜਿਹੜੇ ਇਹ ਬੱਚੇ stuck ਹੋਏ ਸੀਗੇ ਉਹੋ ਜਿਹੀ ਗੱਲਾਂ ਅੱਗੇ ਕਦੇ ਨਾ ਹੋਏ। ਨਾਲ ਹੀ ਨਾਲ ਜਿਹੜਾ support ਇਹਨਾਂ ਬੱਚਿਆਂ ਨੂੰ ਮਿਲਣਾ ਚਾਹੀਦਾ ਹੈਗਾ, I mean ਜੇ ਆਪਾਂ mental health ਦੀ ਗੱਲ ਕਰੀਏ ਜਾਂ I mean unfortunate cases that you know we've heard over the course of few months now, ਜਿਵੇਂ ਪਹਿਲਾਂ ਵੀ ਆਪਾਂ ਇਹਦੇ ਤੇ ਗੱਲ ਕੀਤੀ ਸੀਗੀ, ਸਾਡੀ ਸਰਕਾਰ ਨੇ $100 million ਅਨਾਉਂਸ ਕੀਤਾ ਸੀਗਾ for community based organizations, particularly ਜਿਹੜੇ gaps, you know ਕਈ ਵਾਰ support ਹੁੰਦੇ ਨੇ ਪਰ ਜਿਹੜੇ ਕਈ ਵਾਰ people that fall through their cracks, ਜਿਹੜੇ international student ਹੈਗੇ ਆ ਜਾਂ refugees ਹੈਗੇ ਆ, ਕਈ ਨੂੰ ਨਹੀਂ support ਮਿਲਦਾ, ਉਹਨਾਂ ਲਈ ਅਸੀਂ close to $100 million ਦੀ ਇਨਵੈਸਟਮੈਂਟ ਕੀਤੀ ਹੈਗੀ ਆ ਤੇ ਕਈ ਜਿਹੜੀਆਂ organizations ਨੇ ਉਹਨਾਂ ਨੂੰ ਉਹ accept ਹੋਣੇ ਇਹਦੇ ਅੰਦਰ in the ਜਿਹੜੀ community center ਹੈਗੀ ਆ ਉੱਥੇ ਅਸੀਂ announcement ਕੀਤੀ ਸੀ ਕਿ they're actually part of a project ਜਿੱਥੇ ਕਿ ਉਹ international students ਨਾਲ to make sure the students there have students in the GTA have supports when it comes to mental health. Do we all need to do a better job? Absolutely. I think ਇਹ ਸਾਡਾ ਇੱਕ ਬੰਦਾ ਕੋਈ silver bullet ਨਹੀਂ ਹੈਗੀ ਜਿਹੜਾ ਆਪਾਂ address ਕਰ ਸਕਦੇ ਹੈਗੇ ਆ ਜਿਹੜੇ ਆਪਾਂ issues ਆਪਾਂ ਦੇਖਣ ਨੂੰ ਮਿਲ ਰਹੇ ਹੈਗੇ ਆ, but I think we're working really closely with the provinces and territories and also municipalities, but also Paji, we need to work together also with community members. I think we all have a role to play in supporting these international students to make sure that they can be better equipped on support them so then they can be better you know Canadian citizens in the near future as well. So lots to do on that. I know we can have many much longer conversations on this particular topic, but I want to assure everyone ਜਿਹੜੇ ਕਿ ਇਹ students ਨੇ ਸੱਚੀ ਪੜ੍ਹਾਉਂਦੇ ਹੈਗੇ ਆ, they work, they sacrifice, their family sacrifice, ਕਿੰਨਾ ਕੁਝ sacrifice ਕਰਕੇ ਇੱਥੇ ਪਹੁੰਚਦੇ ਹੈਗੇ ਆ। We're going to make sure they're supported in all the efforts from the federal government, and we're going to continue to work with provinces, territories, municipalities and the communities to make sure they're better supported. ਠੀਕ ਹੈ, ਬਹੁਤ ਵਧੀਆ। ਜਾਣ ਤੋਂ ਪਹਿਲਾਂ ਲਾਸਟ ਛੋਟੀ ਜਿਹੀ ਮੇਰੀ ਸੁਜੈਸ਼ਨ ਹੈ, ਆਪਾਂ ਹੁਣ ਕਾਫੀ ਸਮਾਂ ਹੋ ਗਿਆ, ਸਿਰਫ ਇੰਨੀ ਕੁ ਸੁਜੈਸ਼ਨ ਹੈ ਕਿ ਤੁਸੀਂ, ਮੈਂ ਮਿਨਿਸਟਰ ਆਫ ਇਮੀਗ੍ਰੇਸ਼ਨ ਨਾਲ ਵੀ ਗੱਲ ਕਰਦਾ ਰਹਿੰਦਾ, ਰੈਗੂਲਰਲੀ ਮੇਰੀ ਹੁੰਦੀ ਰਹਿੰਦੀ ਸਭ ਨਾਲ ਗੱਲ, ਹੋਰ ਵੀ ਫੈਡਰਲ ਮਿਨਿਸਟਰਾਂ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਹੈ। ਇੱਕ ਮੈਂ ਜ਼ਰੂਰ ਤੁਹਾਨੂੰ ਆਪਣੇ ਵੱਲੋਂ ਮੇਰੀ ਗੁਜ਼ਾਰਿਸ਼ ਹੈ ਕਿ ਇੰਡੀਆ ਜਾਂ ਬਾਕੀ ਜਿਹੜੇ ਵੀ ਹੋਰ ਕੰਟਰੀ ਜਿੱਥੋਂ ਇਹ ਬੱਚੇ ਬਹੁਤ ਜ਼ਿਆਦਾ ਆ ਰਹੇ ਆ, ਆਪਾਂ ਨੂੰ ਆਇਡੈਂਟੀਫਾਈ ਕਰ ਹੀ ਪਾਉਂਦੇ, ਆਪਾਂ ਨੂੰ ਪਤਾ ਹੀ ਹੈ ਕਿੱਥੋਂ ਕਿੱਥੋਂ ਜ਼ਿਆਦਾ ਸੋਰਸ ਹੈ, ਕੰਟਰੀਜ਼ ਕਿਹੜੀਆਂ ਨੇ, ਉੱਥੇ ਅਵੇਅਰਨੈਸ ਹੋਰ ਲਿਆਉਣ ਲਈ ਆਪਾਂ ਇੱਥੋਂ ਕੋਈ ਉਪਰਾਲੇ ਕਰੀਏ ਤਾਂ ਕਿ ਪੇਰੈਂਟਸ ਨੂੰ, ਬੱਚਿਆਂ ਨੂੰ, ਉੱਥੇ ਬੈਠਿਆਂ ਨੂੰ ਇੱਕ ਸਹੀ ਪਿਕਚਰ ਪਤਾ ਲੱਗੇ। ਬਹੁਤ ਵਾਰ ਆਪਾਂ ਬੱਚੇ ਜਿਹੜੇ ਸੁਣੇ ਸੁਣਾਏ ਕਿਸੇ ਦੇ ਕਹੇ ਕੁਆਏ ਇੱਥੇ ਆ ਜਾਂਦੇ ਆ, ਜਾਂ ਜਿਹੜੇ ਇਹ ਠੱਗ ਏਜੰਟਸ ਨੇ ਜਿਨ੍ਹਾਂ ਦੀ ਆਪਾਂ ਅਕਸਰ ਗੱਲ ਕਰਦੇ ਰਹਿੰਦੇ ਆ, ਉਹ ਬੜੀ ਰੋਜ਼ੀ ਪਿਕਚਰ ਦਿਖਾ ਦਿੰਦੇ ਆ, ਔਰ ਜਦੋਂ ਇੱਥੇ ਆ ਕੇ ਬੱਚਿਆਂ ਦੇ ਡ੍ਰੀਮ ਸ਼ੈਟਰ ਹੁੰਦੇ ਆ ਫਿਰ ਆਪਾਂ ਸਮਝਦੇ ਆ ਕਿ ਕਿੰਨੀਆਂ ਮੁਸ਼ਕਲਾਂ 'ਚੋਂ ਗੁਜ਼ਰਦੇ ਆ। ਕਿਉਂ ਨਾ ਹੋਵੇ ਕਿ ਬੱਚਿਆਂ ਨੂੰ ਓਰੀਐਂਟੇਸ਼ਨ ਜਾਂ ਅਵੇਅਰਨੈਸ ਉੱਥੇ ਹੀ ਹੋਵੇ ਤਾਂ ਕਿ ਉਹ 10 ਕਦਮ ਇੱਕ ਚੱਲਣ ਤੋਂ ਪਹਿਲਾਂ ਉੱਥੇ 10 ਵਾਰੀ ਇਹ ਗੱਲ ਸੋਚਣ, ਮਾਪੇ ਵੀ ਤੇ ਬੱਚੇ ਵੀ, ਕਿ ਅਸੀਂ ਜਿੱਥੇ ਜਾ ਰਹੇ ਹਾਂ ਉਹ ਚੰਗੀ ਤਰ੍ਹਾਂ ਪ੍ਰਿਪੇਅਰ ਹੋ ਕੇ ਇੱਥੇ ਆਉਣ। Absolutely, ਤੁਸੀਂ ਇਹ ਬਹੁਤ ਹੀ ਇੰਪੋਰਟੈਂਟ ਗੱਲ ਕਹੀ ਹੈਗੀ ਆ ਤੇ ਇਹਦੇ ਚ ਮੈਂ ਆਲਰੇਡੀ ਕਹਿਣਾ ਚਾਹੂੰਗੀ ਕਿ ਜਿਹੜੀ ਸਾਡੀ ਸਰਕਾਰ ਨੇ ਇੰਡੋ ਪੈਸਿਫਿਕ ਸਟ੍ਰੈਟਜੀ ਅਨਾਉਂਸ ਕੀਤੀ ਹੈਗੀ ਆ ਉਹਦੇ ਅੰਦਰ
ਐਗਜ਼ੈਕਟਲੀ ਇਹੀ ਜੇ ਤੁਸੀਂ ਗੱਲ ਕਰ ਰਹੇ ਹੈਗੇ ਹੋ ਕਿਉਂਕਿ ਜੇ ਆਪਾਂ ਐਡਵਾਂਸਮੈਂਟਸ ਉਹ ਰੀਜਨ ਦੇ ਅੰਦਰ ਇੰਡੋ ਪੈਸਿਫਿਕ ਕਾਫੀ ਵੱਡਾ ਰੀਜਨ ਹੈਗਾ ਆ ਜੇ ਆਪਾਂ ਐਡਵਾਂਸਮੈਂਟ ਚਾਹੁੰਦੇ ਆ ਕਿ ਉੱਥੇ ਹੋਰ ਟਾਈਜ਼ ਬਣਨ ਐਂਡ ਦੈਟ ਆਲਸੋ ਮੀਨਸ ਮੋਰ ਇੰਟਰਨੈਸ਼ਨਲ ਸਟੂਡੈਂਟਸ ਐਂਡ ਅਦਰਸ ਫਰਮ ਦੋਜ਼ ਕੰਟਰੀਜ਼ we need to do a better job to make sure ਕਿ ਉਹਨਾਂ ਨੂੰ awareness ਪਤਾ ਹੋਏ awareness campaigns ਹੋਏ ਜਿਹੜੇ ਕਿ ਆਪਣੇ ਉੱਥੇ counselors ਹੈਗੇ ਨੇ they're better supported to have this educational awareness campaigns ਜਿਹੜੇ ਕਿ part of the Indo-Pacific strategy ਵੀ ਹੈਗੀ ਆ so more to say on that but I really appreciate all your feedback on that ਜਿਹੜਾ ਕਿ ਤੁਸੀਂ community ਤੋਂ ਸੁਣਦੇ ਹੈਗੇ ਹੋ and we'll continue to make sure we support all Canadians but particularly ਜਿਹੜੇ ਕਿ ਆਪਣੇ ਇਹ ਸਟੂਡੈਂਟਸ ਦੀ ਆਪਾਂ ਬਾਤਚੀਤ ਕਰ ਰਹੇ ਸੀਗੇ ਠੀਕ ਹੈ ਜੀ ਥੈਂਕ ਯੂ ਸੋ ਮਚ ਕਮਲ ਔਰ ਬੱਚਿਆਂ ਨੂੰ ਚਾਹੀਦਾ ਹੈ ਕਿ ਉਹ ਜਿਹੜੇ ਇੱਥੋਂ ਦੇ IRCC ਤੋਂ ਅਪਰੂਵਡ ਜਿਹੜੇ ਏਜੰਟਸ ਨੇ ਜਿਹੜੇ ਵੀ ਲੋਕ ਕੁਆਲੀਫਾਈਡ ਨੇ ਲਾਇਰ ਨੇ ਕੰਸਲਟੈਂਟਸ ਨੇ ਇਹਨਾਂ ਨੂੰ ਹਾਇਰ ਕਰਨ ਇਹਨਾਂ ਦੀ ਮਦਦ ਲੈਣ ਜੇ ਉਹਨਾਂ ਨੇ ਇੱਥੇ ਆਉਣਾ ਹੈ ਐਪਲੀਕੇਸ਼ਨ ਭਰਨੀ ਹੈ ਕੋਈ ਗਾਈਡੈਂਸ ਚਾਹੀਦੀ ਹੈ ਇਹ ਜਿਹੜੇ ਫਰਾਡੂਲੈਂਟ ਲੋਕ ਨੇ ਇਹਨਾਂ ਕੋਲ ਜਦੋਂ ਫਸ ਜਾਣਗੇ ਤੇ ਫਿਰ ਇਹਦੀ ਕੀਮਤ ਉਹਨਾਂ ਨੂੰ ਆਪ ਅਦਾ ਕਰਨੀ ਪਏਗੀ ਇਹਦੇ ਜ਼ਿੰਮੇਵਾਰੀ ਫਿਰ ਆਪ ਹੋਣਗੇ ਇਹ ਵੀ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਤਾਂ ਅਸੀਂ ਵੀ ਇਹਦੇ ਵਿੱਚ ਮਦਦ ਕਰਨਾ ਚਾਹਾਂਗੇ ਔਰ ਇਹ ਜਿਹੜੀ ਤੁਹਾਡੀ ਇੰਟਰਵਿਊ ਹੈ ਅਸੀਂ ਇੰਡੀਆ ਵੀ ਸ਼ੇਅਰ ਕਰਾਂਗੇ ਉਮੀਦ ਹੈ ਕਿ ਉੱਥੇ ਵੀ ਬਹੁਤ ਸਾਰੇ ਲੋਕ ਇਸ ਇੰਟਰਵਿਊ ਨੂੰ ਵਾਚ ਕਰਨਗੇ ਔਰ ਅੱਗੇ ਸਪਰੈਡ ਕਰਨਗੇ ਤਾਂ ਕਿ ਇਹ ਅਵੇਅਰਨੈਸ ਲੋਕਾਂ ਤੱਕ ਜ਼ਰੂਰ ਪਹੁੰਚੇ ਕਮਲ ਥੈਂਕ ਯੂ ਸੋ ਮਚ ਕਾਫੀ ਸਮਾਂ ਲੈ ਲਿਆ ਤੁਹਾਡਾ ਔਰ ਥੈਂਕ ਯੂ ਸੋ ਮਚ ਅਗੇਨ ਇੱਕ ਵਾਰੀ ਸਾਰੀ ਜਾਣਕਾਰੀ ਲਈ Thank you ji thoda vi Paji Rajinder Paji and to all the viewers thank you so much te main fir thode ਨਾਲ ਗੱਲਬਾਤ ਕਰਦੀ ਰਹਾਂਗੀ ਜਿਵੇਂ ਹਮੇਸ਼ਾ ਹੀ ਕਰਦੀ ਹੈਗੀ ਆ ਪਰ ਮੇਰੇ ਸਤਿ ਸ਼੍ਰੀ ਅਕਾਲ ਥੈਂਕ ਯੂ ਸੋ ਮਚ